ਜੀ ਹਾਂਜੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਇੱਧਰ ਬਾਵਨੀ ਤੇ ਇੱਧਰ ਸਾਡੀ ਲੱਦ ਨਿਆਣੇ ਹੋਏ ਆ ਬਿਮਾਰ ਤੇ ਹੁਣ ਆਪਾਂ ਚੱਲੇ ਆ ਦਵਾਈ ਲੈਣ। ਤੇ ਬਾਵਨੀ ਨੂੰ ਵੀ ਕੋਲਡ ਕਫ ਹੋਇਆ ਤੇ ਆਪਣੀ ਲਾਦੋ ਨੂੰ ਵੀ ਹੋਇਆ। ਫਿਰ ਆਂਦੇ ਹੋਏ ਲਿਆਵਾਂਗੇ ਆਪਾਂ ਸਮਾਇਰਾ ਨੂੰ ਸਕੂਲ ਤੋਂ। ਹਾਂ ਤੈਨੂੰ ਕੁਛ ਕਹਿੰਦੀ ਆ ਬਾਵਨੀ? ਖਿਲਾ ਕਾਕੇ ਨੂੰ ਖੇਲੀ ਖੇਲੀ ਖਾਓ। ਦੇਖੋ ਕਿ ਨੋ ਕਹਿੰਦੀ ਭਾ ਦੇ ਮੈਂ ਮਾਰੂੰਗੀ। ਫਿਰ ਭਾ ਮੈਨੂੰ ਛੇੜਦਾ। ਤੂੰ ਛੇੜਦਾ ਉਹਨੂੰ। ਨੋ ਕਾਕਾ ਨਿੱਕਾ ਜਿਹਾ ਤੈਨੂੰ ਪਾਰ ਕਰਦੀ ਨਾ ਇਹ ਸਮਾਇਰਾ, ਤੈਨੂੰ ਪਾਰ ਕਰਦੀ ਆ। ਤੇ ਹਾਂਜੀ ਇੱਧਰ ਆ ਗਏ ਸੀ ਆਪਾਂ ਸਮਾਇਰਾ ਨੂੰ ਲੈਣ ਆ ਗਏ ਆ। ਆ ਗਈ ਸਮਾਇਰਾ। ਮੈਂ ਦੇ ਉਹਦੀਆਂ ਗੱਲਾਂ ਨਹੀਂ ਮੁੱਕਦੀਆਂ। ਆਹੋ ਸਹੀ ਗੱਲ ਆ। ਚਲੋ ਚਲੋ ਕੁੜੀ ਨੂੰ ਨਹੀਂ ਛੇੜਨਾ। ਲੈ ਤਾਂ ਇੱਥੇ ਰਾਹ 'ਚ ਹੀ ਲੱਗੇ ਉੜੀ ਬਾਬਾ ਕਿਆ ਹੋ ਗਿਆ ਕਰਨ। ਦਾਈ ਲੈਣ ਜਾਣੀ ਆ ਹੁਣ ਆਪਾਂ। ਲੋ ਜੀ ਆਪਾਂ ਆ ਗਏ ਡਾਕਟਰ ਦੇ। ਫਿਰ ਮਿਲਦੇ ਆ ਤੁਹਾਨੂੰ ਦਵਾਈ ਲੈ ਕੇ ਬੱਚਿਆਂ ਦੀ। ਬੱਚਿਆਂ ਨੂੰ ਦਵਾਈ ਦਵਾ ਦਈਏ ਪਹਿਲਾਂ। ਆਹ ਦੇਖੋ ਹਾਂਜੀ ਆਪਾਂ ਦਵਾਈ ਲੈ ਕੇ ਆ ਗਏ ਸੀ ਘਰ। ਗੰਦਾ ਬੱਚਾ। ਤੇ ਇੱਧਰ ਹੁਣ ਆਪਾਂ ਕਰਦੇ ਪਏ ਹਾਂ ਪਨੀਰ ਰੋਸਟ। ਆਪਾਂ ਨੂੰ ਲੱਗ ਗਈ ਆਂਦੇ ਆਂਦੇ ਭੁੱਖ। ਤੇ ਹੁਣ ਪਨੀਰ ਰੋਸਟ ਕਰਕੇ ਆਪਾਂ ਖਾਵਾਂਗੇ। ਪਨੀਰ ਆਪਾਂ ਇੱਕ ਲਿਆਂਦਾ ਸੋਇਆ ਪਨੀਰ, ਇਹ ਖਾਵਾਂਗੇ ਆਪਾਂ। ਆ ਜਾਓ ਜਿਹਨੇ ਜਿਹਨੇ ਖਾਣਾ। ਰੀਨਾ ਮੋਨਾ ਆ ਜਾਓ। ਜਵੀਰ ਤੂੰ ਵੀ ਆ ਜਾ। ਫੇਰ ਨਾ ਕਿ ਮੇਰਾ ਨਾਂ ਨਹੀਂ ਲਿਆ ਵਿੱਚ। ਜਿਹਨੇ ਜਿਹਨੇ ਆਉਣਾ ਆ ਸਕਦੇ ਆ। ਲੋ ਜੀ ਹਾਂਜੀ ਤੁਸੀਂ ਕਿੱਧਰ ਆ ਗਏ? ਰਾਵਣ ਕਿੱਦਾਂ ਖਾਦਾ? ਕੀ ਖਾਣਾ? ਓਹੋ ਹੈ ਕੋਈ ਪੈਕਟ ਪੁਕਟ ਨਹੀਂ ਖਾਣਾ। ਪੈਕਟ ਖਾਣਾ ਕਹਿੰਦਾ। ਦੇਖ ਲਓ ਜੀ। ਲੋ ਜੀ ਪਨੀਰ ਹੋ ਗਿਆ ਆਪਣਾ ਰੋਸਟ। ਤੇ ਹੁਣ ਆਪਾਂ ਇਹਨੂੰ ਖਾਵਾਂਗੇ। ਤੇ ਪਹਿਲਾਂ ਮੈਂ ਬਣਾਉਣ ਲੱਗੀ ਸੀ ਬ੍ਰੈਡ ਸੈਂਡਵਿਚ, ਬਟ ਉਹ ਬਣਾਏ ਨਹੀਂ, ਸ਼ਾਮੀ ਦੇਖਾਂਗੇ। ਤੇ ਹੁਣ ਪਨੀਰ ਰੋਸਟ ਕਰਕੇ ਆਪਾਂ ਖਾ ਲਾਂਗੇ। ਬਾਵਨੀਤ ਚਲੋ ਮਿਲਦੇ ਆ ਫਿਰ ਤੁਹਾਨੂੰ ਥੋੜੀ ਦੇਰ ਤੱਕ। ਬਣੇ ਰਹੋ ਸਾਡੇ ਵਲੌਗ ਦੇ ਨਾਲ। ਤੇ ਹਾਂਜੀ ਦੋਸਤੋ ਇੱਧਰ ਆਪਾਂ ਬਵਨੀਤ ਨੂੰ ਸਵਾਤਾ ਸੀਗਾ। ਤੇ ਹੁਣ ਬਵਨੀਤ ਨੀਨੀ ਕਰਕੇ ਉੱਠ ਗਿਆ। ਤੇ ਹੁਣ ਕਹਿੰਦਾ ਮੰਮਾ ਮੈਨੂੰ ਪਰਾਂਠੀ ਬਣਾ ਕੇ ਦਿਓ, ਮੈਂ ਮੱਖਣ ਨਾਲ ਖਾਣੀ ਆ। ਬਵਨੀਤ ਖਾਣੀ ਆ ਨਾ? ਨਹੀਂ। ਕਿਉਂ? ਤੂੰ ਤੇ ਪੱਕਾ ਖਾ ਲਿਆ। ਲੈ ਤਾਂ ਮੈਂ ਵੀ ਉਹੀ ਕਿਹਾ ਵੀ ਰੋਟੀ ਪਰੌਂਠੀ ਖਾਣੀ ਆ ਮੱਖਣ ਨਾਲ। ਬਣਾ ਕੇ ਦਈਏ? ओके ठीक है। हाय रब्बा हाय रब्बा हाय रब्बा ये की ओ मार दिता मैनू। हाय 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 बबी फड़ ला कबूतर। आ देखो कबूतर सोनिया ना किन्ना खेलना आजा।